लुधियाना दे विच पूरे टब्बर नूं खत्म करन वाले व्यक्ति ने कली कली गल दा खुलासा कीता है। उसने दस्या कि किंज उह मृतक देहां दे कोल बैठ के जशन मना रहा सी। पूरे परिवार नूं खत्म करन तों बाद उसने घर दे विच टी पार्टी कीती। मृतक देहां तों उह डरिया नहीं सगोना रहा, तिन्हां व्यक्तियां दे मूहां दे वल देखता रहा ते उस तों बाद आराम दे नाल कैश अते बाकी समान लैके उत्थों फरार हो गया। इस व्यक्ति दे वल्लों ना सिर्फ इस परिवार नूं खत्म कीता गया सगो दूसरे पासे एक बजुर्ग औरत दी वी जान ले गई है, जिस दे सहारे ते उसकी धी ज्यों रही सी। धी दा कहना सी कि मेरी माँ मेरे हर एक दुखां दा हल सी ते अज उह इस दुनिया दे विच नहीं रही। इसे व्यक्ति दे वल्लों सिर्फ चंद कुछ पैसों दे लई उसकी जान ले गई अते उसनूं गटर दे विच सुट दिता गया। अपनी माँ की यह हालत देखते हुए बच्चों का जिथे रो रो के बुरा हाल सी उथे ही धी नूं यह समझ नहीं आ रहा सी कि इस परिवार के नाल अजिहा क्यों किया गया। दोहां केसां दे विच एक वड्डी लीड पुलिस नूं मिली अते पता लग्या कि अजिहियां वारदातावां नूं अंजाम देण वाला इक्को ही व्यक्ति है। दरअसल यह लुधियाणा दे विच भी इसे चक्कर दे विच गया सी क्योंकि इस नूं शक सी कि घर खाली है, पर जदों घर दे अंदर इसने तीन जाणियां नूं देखिया ता किसी की भी जिंदगी तक नहीं बख्शी। दोषी दे वल्लों पुलिस की पुछगिछ दे विच कई तरह के खुलासे किए गए ने। उसने खुद दस्या कि वारदात करन तो बाद वह मृतक देहां दे मूहां दे वल देखता रहा। उसने चाह पीती, उही चाह जो कि इन्हां ही परिवार दे वल्लों बनाई गई सी। प्रेमचंद उर्फ मिथुन ने परिवार दे वल्लों ही कप्पां दे विच छड्डी हुई चाह चक्की अते उसनूं इक भांडे दे विच पा के गर्म किया। उस दे विच पानी मिला के मृतक देहां दे कोल बैठ के चाह पीती अते फिर उत्थों आराम दे नाल सब कुछ लुट के फरार हो गया। इस मौके ते पुलिस कमिश्नर मनदीप सिंह सिद्धू ने कहा कि मिथुन नशे दी हालत दे विच सी अते खाली कोठी समझ के अंदर दाखिल हो गया, पर जिवें ही उह मेन गेट खोलदा है गेट की आवाज़ आने के नाल अंदरों रिटायर ASI कुलदीप सिंह बाहर आके देखते ने। पर जिवें ही उसनू पता लगता है कि कोई व्यक्ति उसनू देख रहा है, वह जाके पौड़ियां दे हेठां लुक जाता है। कुलदीप सिंह जदों वापस अपने कमरे के विच जाण लगे तो पिछों आके उन्होंने सिर के उपर ताबड़तोड़ हमला किया गया अते इस तों बाद ही नाल दे कमरे दे विच सो रहे पुत गुरविंदर अते पत्नी परमजीत कौर ते भी कई वार किए गए। इस दोषी ने घर दे विच पई नकदी बाइक गहने अते होर समान चक्या अते इस तों इलावा चके हुए पैसों दे विचों इसका कहना सी कि यह 10,000 रुपये कैश खर्च भी कर चुकी है। CP सिद्धू ने दसिया कि पुलिस ने जांच के दौरान रेल की टिकट मिली सी जो कि अंबाला स्टेशन की सी। जदों पुलिस टीम अंबाला पहुंचती है टिकट की डिटेल कढ़वाई जाती है तो पता लगता है कि यह व्यक्ति बिहार के नालंदा का रहने वाला है। इस करके पुलिस बिहार के नाल संपर्क के विच आती है। बिहार पुलिस के नाल लोकल पुलिस के सहयोग के नाल सर्वे किया जाता है अते इस दौरान ही दो लोगों को पुलिस ने फड़िया भी सी। उन्हां दे वल्लों ही दस्या गया कि साडा बैग अंबाला दे विच चोरी हो गया सी। अलग अलग स्टेशनों तो जदों CCTV चैक की गई तो एक व्यक्ति वाकई ही वह बैग ले जाता दिखाई देता अते यह बैग तलवंडी दे विच हुई वारदात के दौरान भी मिलिया सी। इन्हां सारे मैसेजेस नूं अगे फॉरवर्ड किया गया, थाणियां दे विच पहुँच की गई तो फिलौर पुलिस ने एक चोर नूं फड़िया जिसने अपनी स्नैचिंग करन की गल मनी अते इह वी कहा कि उसने एक औरत की जान ली सी दीना नगर दे विच अते उसकी मृतक देह नूं गटर दे विच सुट दिता सी। फिलौर तुरंत ही पुलिस के सीनियर अधिकारी पहुँच गए सन। पता लग्या कि चोर का रिमांड खत्म हो गया अते उसनूं जेल भेज दिता गया। पुछगिछ के दौरान ही फिलौर पुलिस तो पहला ही दोषी ने यह गल्लां कबूल कर लईयां सन अते बाद दे विच जदों उसनूं कपूरथला जेल तो प्रोडक्शन वारंट ते लियांदा गया तो पुलिस कमिश्नर मनदीप सिंह सिद्धू ने दस्या कि रिमांड के दौरान ही इस दे वल्लों कई अजिहे खुलासे किए गए ने जिन्हां नूं सुन के कोई भी यकीन नहीं करेगा। तो पहले एक इत्थे कार स्नैच होई सी मॉडल टाउन दे विच लड्डोवाल एक ASI कुलदीप सिंह जिहड़ा कि रिटायर्ड पुलिस तो सी ASI उन्हां दा ते उन्हां दे वाइफ दा ते उन्हां दे बेटे दा एक बड़ा ही दर्दनाक ढंग दे नाल जिहड़ा उहदे च सट्टा मार के जिहड़ा घर दी लुट दी वारदात होई सी उहदे विच्चों लुधियाणा पुलिस दे हर सीनियर अफसर ने उस विजिट कीता। उहदे च दिन रात मेहनत कीती, उह मेहनत करदिआं करदिआं दे विच असीं उस ट्रायल दे विच पहुँचदे पहुँचदे उहदे च एक क्ल्यू सानूं मिलिआ कि उहदे जिहड़ी आ अंबाले दी एक टिकट सानूं मिल गई सी।
ਉਹ ਅੰਬਾਲੇ ਰੇਲਵੇ ਸਟੇਸ਼ਨ ਦੇ ਵਿੱਚੋਂ ਡਿਟੇਲ ਉਹਦੀ ਅਸੀਂ ਕਢਾਈ। ਉਸ ਤੋਂ ਬਾਅਦ ਕਢਾਉਂਦੇ ਕਢਾਉਂਦੇ ਅਸੀਂ ਉਹਦੇ ਵਿੱਚ ਬਿਹਾਰ ਦੇ ਵਿੱਚ ਨਲੰਦਾ ਡਿਸਟ੍ਰਿਕਟ ਦੇ ਵਿੱਚ ਸਿਰਫ ਉਸ ਗੱਲ ਨੂੰ ਫਾਲੋ ਕਰਦੇ ਕਰਦੇ ਉੱਥੇ ਇੱਕ ਪਿੰਡ ਦੇ ਵਿੱਚ ਆਇਡੈਂਟੀਫਾਈ ਹੋ ਗਏ ਜਿਹੜੇ ਕਿ ਇਹ ਬੰਦੇ। ਅਸੀਂ ਉਹਨੂੰ ਥਾਂ ਥਾਂ 'ਤੇ ਜਿੱਥੇ ਫੁਟੇਜ ਮਿਲਦੀਆਂ ਸੀ ਜਿੱਥੇ ਉੱਥੋਂ ਅਸੀਂ ਲੈਂਦੇ ਲੈਂਦੇ ਉਹਦੇ ਵਿੱਚ ਉਹਨਾਂ ਨੂੰ ਉੱਥੋਂ ਦੋ ਆਦਮੀਆਂ ਨੂੰ ਉਹਦੇ 'ਚ ਅਸੀਂ ਫੜਿਆ। ਉੱਥੋਂ ਦੀ ਲੋਕਲ ਕਮਿਊਨਿਟੀ ਨੇ, ਲੋਕਲ ਪੁਲਿਸ ਨੇ, ਬਿਹਾਰ ਪੁਲਿਸ ਨੇ ਸਾਡੀ ਸਪੋਰਟ ਕੀਤੀ। ਉਹ ਫੜਨ ਤੋਂ ਬਾਅਦ ਸਾਨੂੰ ਇਸ ਗੱਲ ਦੀ ਗੱਲ ਕਲੀਅਰ ਹੋਈ ਕਿ ਉਹਨਾਂ ਦਾ ਬੈਗ ਹੈ ਜਿਹੜਾ ਉਹ ਅੰਬਾਲੇ ਦੇ ਵਿੱਚ ਚੋਰੀ ਹੋਇਆ। ਫਿਰ ਦੁਬਾਰਾ ਅੰਬਾਲੇ ਦੇ ਵਿੱਚੋਂ ਚੈੱਕ ਕਰਨ ਤੋਂ ਬਾਅਦ ਸੀਸੀਟੀਵੀ ਦੇ ਵਿੱਚੋਂ ਸਾਨੂੰ ਜਿਹੜੀ ਉਹ ਫੁਟੇਜ ਮਿਲੀ ਉਹਦੇ ਵਿੱਚ ਇੱਕ ਇੱਕ ਇਹੋ ਜਿਹਾ ਹੁਲੀਆ ਮਿਲਿਆ ਜਿਹਦੇ ਵਿੱਚੋਂ ਕਿ ਬੈਗ ਉੱਥੇ ਚੋਰੀ ਕਰਦਾ ਤਾਂ ਨਹੀਂ ਪਾਇਆ ਗਿਆ, ਪਰ ਉਹ ਬੈਗ ਲੈ ਕੇ ਜਾਂਦਾ ਬੰਦਾ ਪਾਇਆ ਗਿਆ। ਉਹ ਜਿਹੜਾ ਬੈਗ ਸੀਗਾ ਜਦੋਂ ਉਹਦੇ ਵਿੱਚ ਜਿਹੜੀ ਇੱਥੇ ਤਲਵੰਡੀ ਇੱਕ ਵਾਰਦਾਤ ਹੋਈ ਸੀ ਲਾਡੋਵਾਲ, ਤੇ ਉਸ ਗੱਲ ਨਾਲ ਮੈਚ ਜਿਹੜੀ ਗੱਲ ਹੁੰਦੀ ਸੀ। ਇਨ ਮੀਨ ਟਾਈਮ ਕਿਉਂਕਿ ਬਾਕੀ ਥਾਣਿਆਂ ਦੇ ਵਿੱਚ ਅਸੀਂ ਮੈਸੇਜ ਕੀਤਾ ਹੋਇਆ ਸੀ ਵੀ ਇਹ ਪਤਾ ਲੱਗਿਆ ਇਹ ਚੋਰ ਨੇ ਉੱਥੋਂ ਚੋਰੀ ਕੀਤਾ ਜਿਹੜਾ ਜਿਹੜਾ ਬੈਗ ਹੈ, ਤੇ ਉਹ ਜਦੋਂ ਬਾਕੀ ਥਾਣਿਆਂ ਨਾਲ ਕੀਤੇ ਇੱਕ ਮੈਸੇਜ ਮਿਲਿਆ ਕਿ ਫਲੋਰ ਪੁਲਿਸ ਨੇ ਇੱਕ ਚੋਰ ਜਿਹੜਾ ਉਹ ਫੜਿਆ ਹੋਇਆ ਜਿਹਨੇ ਕਿ ਉੱਥੇ ਸ਼ਾਇਦ ਸਨੈਚਿੰਗ ਕੀਤੀ ਹੈ ਕਿਸੇ ਦੀਆਂ ਵਾਲੀਆਂ ਜਾਂ ਚੇਨ, ਉਹਨੂੰ ਇੰਜਰ ਕਰਕੇ ਉਹਨੂੰ ਲਿਆ। ਤੇ ਉਹਦੇ ਵਿੱਚ ਸਾਡੀ ਟੀਮ ਦੇ ਅਫਸਰ ਵੀ ਉੱਥੇ ਪਹੁੰਚ ਗਏ ਤੇ ਉਹਦੇ ਵਿੱਚ ਉਹਨਾਂ ਨੇ ਉਸ ਆਦਮੀ ਨੂੰ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਕਿਉਂਕਿ ਉਹਨਾਂ ਦਾ ਰਿਮਾਂਡ ਖਤਮ ਹੋਇਆ ਸੀ ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਇਹ ਟੀਮ ਉੱਥੇ ਜਾਣ ਤੋਂ ਬਾਅਦ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆਂਦਾ। ਪ੍ਰੋਡਕਸ਼ਨ ਵਾਰੰਟ 'ਤੇ ਕਿਉਂਕਿ ਸਾਡੇ ਕੋਲ ਕਲਿਊ ਸੀ, ਸਾਡੇ ਅਫਸਰ ਨਲੰਦਾ ਬਿਹਾਰ ਦੇ ਵਿੱਚ ਅੰਬਾਲੇ, ਸਾਡੀਆਂ ਇੱਕ ਟੀਮ ਇੱਕ ਨਲੰਦਾ, 3 ਦਿਨ ਨਲੰਦਾ, ਉੱਥੇ ਇੱਕ ਸੈਂਟਰਲ ਗਵਰਨਮੈਂਟ ਦੀ ਸਕੀਮ ਦੇ ਵਿੱਚ ਉਹਨੂੰ ਲੈ ਕੇ ਉੱਥੋਂ ਦੇ ਲੋਕਲ ਕਮਿਊਨਿਟੀ ਨੂੰ ਇਨਵੋਲਵ ਕਰਕੇ ਇੱਕ ਉਹ ਪਿੰਡ ਦੇ ਵਿੱਚ ਡਾਟਾ ਇਕੱਠਾ ਕਰਨ ਵਾਂਗੂ ਘਰ ਤੋਂ ਘਰ ਜਾ ਕੇ ਉਹਨਾਂ ਨੇ ਸਰਵੇ ਕਰਕੇ ਜਸਟ ਉਹ ਬੰਦਿਆਂ ਦੀ ਜਿਹੜੀ ਫੁਟੇਜ ਨੂੰ ਵੀ ਜਿਹੜੇ ਬੰਦੇ ਮਿਲਾਉਣ ਕਰਕੇ ਉੱਥੋਂ ਪਤਾ ਲੱਗਿਆ ਵੀ ਇਹ ਬੰਦੇ ਸੀ ਜਿਹੜਾ ਹੋਏ, ਜਿਨ੍ਹਾਂ ਨੂੰ ਪੁੱਛਣ ਤੋਂ ਬਾਅਦ ਪਤਾ ਲੱਗਿਆ ਉਹਦਾ ਬੈਗ ਚੋਰੀ ਹੋਇਆ। ਇਨ ਮੀਨ ਟਾਈਮ ਫਿਰ ਇੱਥੇ ਇਹ ਗੱਲ ਸ਼ੇਰ ਫਲੋਰ ਪੁਲਿਸ ਨਾਲ ਕੀਤੀ ਗਈ। ਉਹਨਾਂ ਨੇ ਉਹਦੇ 'ਚ ਉਹਨੂੰ ਜਦੋਂ ਕਿ ਪਤਾ ਲੱਗਿਆ ਕਿ ਇੱਕ ਦੀਨਾਨਾਗਰ ਵੀ ਉਹਨੇ ਜਿਹੜੀ ਉੱਥੇ ਗੁਰਦਾਸਪੁਰ ਡਿਸਟ੍ਰਿਕਟ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਹੋਈ ਹੈ। ਉਹਨੂੰ ਲਿਆਉਣ ਤੋਂ ਬਾਅਦ ਅਸੀਂ ਮੋਟਰਸਾਈਕਲ ਜਿਹੜਾ ਇਸ ASI ਸਾਹਿਬ ਦਾ ਚੋਰੀ ਹੋਇਆ ਉਹਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਉਹਦੇ ਤੋਂ ਇਲਾਵਾ ਇਸ ਦੇ ਵਿੱਚ ਜਿਹੜਾ ਉਹਦੇ ਗਹਿਣੇ ਜਿਹੜੇ ASI ਸਾਹਿਬ ਦੇ ਘਰੋਂ ਚੋਰੀ ਹੋਏ ਸੀ ਉਹ ਵੀ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਅਤੇ ਥਰਡ ਜਿਹੜਾ ਉਹਦੇ ਵਿੱਚ ਉਹਨੂੰ ਜਿਹੜੀ 10,000 ਦੇ ਕਰੀਬ ਰੁਪਇਆ ਗਿਆ ਸੀ ਉਹ ਇਹਨੇ ਆਪਦਾ ਖਰਚ ਲਿਆ। ਇਹਦੇ ਵਿੱਚ ਜਿਹੜੀ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਦੀਨਾਨਗਰ ਏਰੀਏ ਦਾ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਰਹਿਣ ਵਾਲਾ ਬੰਦਾ ਹੈ। ਇਹ ਸਟਰੋਂਗ ਡਰੱਗ ਅਡਿਕਟ ਹੈ। ਇਹਦੇ 3 ਮਰਡਰ, ਇਹ ਇੱਕ ਅਟੈਂਪਟਡ ਜਿਹੜੀ ਉੱਥੇ ਕੀਤੀ ਫਲੋਰ ਅਤੇ ਇੱਕ ਇਹਨੇ ਪਠਾਨਕੋਟ ਕੀਤੀ, ਇਹ ਗੱਲ ਹੁਣ ਤੱਕ ਸਾਹਮਣੇ ਆਈ ਹੈ। ਅਸੀਂ ਇਹਨੂੰ ਹਜੇ ਸਾਡੇ ਕੋਲ ਰਿਮਾਂਡ 'ਤੇ ਹੈ, ਪੁੱਛਗਿੱਛ ਕਰਾਂਗੇ ਅਤੇ ਅੱਗੇ ਡਿਟੇਲ ਆਊਗੀ। ਇਹਦੇ ਵਿੱਚ ਜਿੰਨੇ ਵੀ ਹਜ ਤੱਕ ਪਿਛਲੇ ਲਾਸਟ 5-6 ਮੰਥਸ ਦੇ ਵਿੱਚ ਜਿੰਨੇ ਵੀ ਹੀਨੀਅਸ ਕ੍ਰਾਈਮ ਕੇਸ ਹੋਏ ਆ ਉਹ ਕੋਈ ਵੀ ਕੇਸ ਅਨਟਰੇਸਡ ਨਹੀਂ ਗਾ, ਜਿਹੜਾ ਕਿ ਮੇਜਰ ਹੀਨੀਅਸ ਕ੍ਰਾਈਮ ਕੇਸ ਹੋਵੇ। ਅਤੇ ਟੀਮ ਲੁਧਿਆਣਾ ਨੇ ਇਹਦੇ 'ਚ ਜੀ ਜਾਨ ਲਾਤਾ ਅਤੇ ਇਹਦੇ ਵਿੱਚ ਜਿਵੇਂ ਕਹਿੰਦੇ ਆ ਕ੍ਰਾਈਮ ਜੇ ਕਰੋਗੇ ਅਸੀਂ ਲੁਧਿਆਣੇ, ਤੁਸੀਂ ਕ੍ਰਾਈਮ ਕਰੋਗੇ ਅਸੀਂ ਹੱਥ ਧੋ ਕੇ ਤੁਹਾਡੇ ਮਗਰ ਪੈ ਜਾਵਾਂਗੇ, ਜਦ ਤੱਕ ਕੇਸ ਟਰੇਸ ਨਹੀਂ ਹੋਊਗਾ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਇਹ ਜਿਹੜਾ ਹੁਣ ਅਸੀਂ ਇਹਨੂੰ ਜੇਲ੍ਹ ਦੇ ਵਿੱਚੋਂ ਲੈ ਕੇ ਆਏ, ਕਪੂਰਥਲਾ ਜੇਲ੍ਹ ਦੇ ਵਿੱਚ ਲਏ, ਕਪੂਰਥਲਾ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਉਂਦਾ। ਪ੍ਰੋਡਕਸ਼ਨ ਵਾਰੰਟ ਤੋਂ ਬਾਅਦ ਕਿਉਂਕਿ ਸਾਨੂੰ ਇਨਫੋਰਮੇਸ਼ਨ ਉੱਥੇ ਜਿਹੜੇ ਨਲੰਦਾ ਦੇ ਬੰਦੇ ਸੀ ਉਹ ਮਾਝੀ ਕਮਿਊਨਿਟੀ ਨਾਲ ਸੰਬੰਧਿਤ ਸੀ ਉਹਨਾਂ ਤੋਂ ਦਿੱਤੀ ਗਈ ਇਨਫੋਰਮੇਸ਼ਨ ਸੀ ਅਤੇ ਸਾਡੇ ਕੋਲ ਆਪਦੀ ਸੀਨ ਆਫ ਕ੍ਰਾਈਮ ਨੂੰ ਇਹਦੇ ਵਿੱਚ ਹੋਰ ਇੰਪੋਰਟੈਂਟ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ। ਜਦੋਂ ਆਪਦੇ ਏਰੀਏ ਨੂੰ ਛੱਡ ਕੇ ਤਕਰੀਬਨ ਸਭ ਅਫਸਰਸ ਨੇ ਉਸ ਦਿਨ, ਉਹ ਤੋਂ ਅਗਲੇ ਦਿਨ ਅਤੇ ਉਹ ਤੋਂ ਅਗਲੇ ਦਿਨ ਕਈ ਦਿਨ ਵਾਰ ਵਾਰ ਉਹ ਸੀਨ ਆਫ ਕ੍ਰਾਈਮ ਦੇ ਵਿੱਚ ਉਸ ਬੈਠਦੇ ਰਹੇ ਆ, ਉੱਥੇ ਉਹਨੂੰ ਇਨਵੈਸਟੀਗੇਟ ਕਰਦੇ ਰਹੇ। ਇੱਕ ਹੋਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ, ਇਹ ਪਰਿਵਾਰ ਦੇ ਨਾਲ ਬੜੀ ਦੁੱਖਦਾਈ ਘਟਨਾ ਹੋਈ ਸੀ। ਸਾਡੇ 'ਤੇ ਉਹਨਾਂ ਨੇ ਵਿਸ਼ਵਾਸ ਰੱਖਿਆ, ਨਹੀਂ ਤਾਂ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਤਾਂ ਛੋਟਾ ਜਿਹਾ ਕ੍ਰਾਈਮ ਦੇ ਕ੍ਰਾਈਮ ਕਿਉਂਕਿ ਬਹੁਤ ਦਰਦਨਾਕ ਸੀ, ਬੁਰੀ ਤਰ੍ਹਾਂ ਸੱਬਲਾਂ ਨਾਲ ਕੁੱਟ ਕੇ ਬੰਦਿਆਂ ਨੂੰ ਮਾਰਿਆ ਗਿਆ ਸੀ ਅਤੇ ਉਹ ਆਦਮੀ ਭੜਕ ਜਾਂਦੇ ਆ ਸਮਾਜ ਦੇ ਵਿੱਚ, ਉਸ ਗੱਲ ਦਾ ਗੁੱਸਾ ਵੀ ਹੁੰਦਾ, ਰੋਸ ਵੀ ਹੁੰਦਾ। ਇਸ ਪਰਿਵਾਰ ਨੇ ਕੰਪਲੀਟ ਸਾਡੇ 'ਤੇ ਵਿਸ਼ਵਾਸ ਰੱਖਿਆ।
ਤੇ ਸਾਡੇ ਅਸੀਂ ਉਸ ਗੱਲ ਦੇ ਸਾਡੇ ਤੇ ਇੱਕ ਦਾ ਬੋਝ ਸੀ, ਇੱਕ ਉਸ ਸ਼ਰੀਫ ਪਰਿਵਾਰ ਦਾ ਤੇ ਉਸ ਮੁਹੱਲੇ ਦੇ ਸ਼ਰੀਫ, ਉਸ ਪਿੰਡ ਦੇ ਸ਼ਰੀਫ ਲੋਕਾਂ ਦਾ ਸਾਡੇ ਤੇ ਜ਼ਿਆਦਾ ਪ੍ਰੈਸ਼ਰ ਸੀ। ਨਹੀਂ ਤਾਂ ਸ਼ਰਾਰਤੀ ਬੰਦੇ ਕਈ ਵਾਰੀ ਪੁਲਿਸ ਦਾ ਧਿਆਨ ਭੜਕਾਉਣ ਲਈ, ਗੱਲ ਨੂੰ ਵਧਾਉਣ ਲਈ ਉਹਦੇ 'ਚੋਂ ਕਰ ਦਿੰਦੇ ਆ। ਸਾਡੇ ਤੇ ਅਸੀਂ ਜਦੋਂ ਅਫਸਰ ਨੇ ਸਾਰਿਆਂ ਗੱਲ ਕੀਤੀ, ਫਸਟ ਅਸੀਂ ਇਹਨੂੰ ਕੱਲੋਂ ਇਹਨੂੰ ਇੰਪੋਰਟੈਂਟ ਲਿਆ, ਦੂਜਾ ਇੰਪੋਰਟੈਂਟ ਇਹ ਲਿਆ ਵੀ ਉਸ ਸ਼ਰੀਫ ਪਰਿਵਾਰ ਦਾ ਜਿਹੜਾ ਕਤਲ ਹੋਇਆ ਹੈ ਤੇ ਅਸੀਂ ਜੀ ਜਾਨ ਲਾਉਣਾ ਹੈ, ਤੇ ਸਾਨੂੰ ਇਸ ਗੱਲ ਦੇ ਵਿੱਚ ਕਾਮਯਾਬੀ ਵੀ ਹੋਈ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਇਹਦੇ ਵਿੱਚ ਕੇਸ ਨੂੰ ਮੇਜਰ ਟ੍ਰੇਸ ਕਰ ਲਿਆ। ਇਹ ਜਿਹੜਾ ਪਿਸਟਲ ਸੈਕੰਡ ਜਿਹੜੀ ਅਟੈਂਪਟ ਕੀਤੀ ਸੀ, ਜਿਹਦੇ ਵਿੱਚ ਉੱਥੇ ਜਿਹੜਾ ਉਹਦਾ ਗਿਰ ਗਿਆ ਸੀ, ਉਹਦੇ ਵਿੱਚ ਉਸ ਪਿਸਟਲ ਨੂੰ ਅਸੀਂ, ਕਿਉਂਕਿ ਇਹਦੇ ਵਿੱਚ ਇਸ ਕੇਸ ਦੇ ਵਿੱਚ ASI ਜਿਹੜੇ ਸੀਗੇ ਉਹਨਾਂ ਦਾ ਸੀਗਾ, ਉਹ ਅਸੀਂ ਇਸ ਕੇਸ ਦੇ ਵਿੱਚ ਰਿਕਵਰ ਕਰਾਂਗੇ। ਸੈਕੰਡ ਕੇਸ ਦੀ ਹਜੇ ਡਿਟੇਲਸ ਅਸੀਂ ਵਰਕਆਊਟ ਕਰ ਰਹੇ ਹਾਂ। ਉਹਦੇ ਵਿੱਚ ਉੱਥੇ ਕੁੱਤਾ ਮਾਰਿਆ ਗਿਆ ਸੀ ਤੇ ਜਿਹੜੀ ਉਹ ਘਰਦਿਆਂ ਵੱਲੋਂ ਦੱਸਿਆ ਸੀ ਵੀ ਇਹਨੂੰ ਲੁੱਟਣ ਲਈ ਆਇਆ ਸੀ, ਤੇ ਉਹ ਸਾਰੀ ਅਸੀਂ ਹਜੇ ਤਫਤੀਸ਼ ਦਾ ਮੈਟਰ ਹੈ ਉਹਦੇ ਵਿੱਚ, ਕਿਉਂਕਿ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਨਾਲ ਘਟਨਾ ਵਾਪਰੀ ਹੈ ਉਹਨਾਂ ਦਾ ਵੀ ਅਸੀਂ ਸਹਿਯੋਗ ਲਵਾਂਗੇ, ਸਪੋਰਟ ਲਵਾਂਗੇ ਤੇ ਉਹਨੂੰ ਬੜੇ ਸੱਜੇ ਢੰਗ ਦੇ ਨਾਲ ਉਹਨੂੰ ਵੀ ਇਨਵੈਸਟੀਗੇਟ ਕਰਾਂਗੇ। ਨਹੀਂ ਤੁਸੀਂ ਐਪਰੀਸ਼ੀਏਟ ਤਾਂ 100% ਬਣਦਾ। ਮੈਂ ਈਵਨ ਉਹਦੇ 'ਚ ਤੁਹਾਨੂੰ ਇੱਕ ਹੋਰ ਗੱਲ ਸਾਂਝੀ ਕਰਨਾ, ਉੱਥੋਂ ਦੇ SHO ਉੱਥੋਂ ਦੇ ਅਫਸਰ ਨੇ, ਮੈਂ ਇੱਥੋਂ ਅੱਜ ਕਲਾਸ 2 ਸਰਟੀਫਿਕੇਟ ਲਿਖ ਕੇ ਸਾਨੂੰ ਟੀਮ ਨੂੰ ਸਪੋਰਟ ਕਰਨ ਲਈ ਉੱਥੋਂ ਦੇ SSP ਨੂੰ ਭੇਜ ਰਿਹਾ ਕਿ ਇੱਥੋਂ ਦੇ ਮੇਰੇ ਵੱਲੋਂ ਕਲਾਸ 2 ਦਾ ਮੈਨੂੰ ਅਧਿਕਾਰ ਹੈ ਤੇ ਉਹਨਾਂ ਨੂੰ ਸਿਰਫ ਇਸ ਗੱਲ ਲਈ ਐਪਰੀਸ਼ੀਏਟ ਕਰਦਾ ਕਿ ਜਦੋਂ ਹੁੰਦਾ ਅਸੀਂ ਐਜ਼ ਏ ਸਾਰੇ ਪਾਸੋਂ, ਜਦੋਂ ਜੁਰਮ ਕਰਨ ਵਾਲਾ ਇੱਕ ਪਾਸੇ ਆ ਤੇ ਉਹਨੂੰ ਫੜਨ ਵਾਲੀ ਏਜੰਸੀਆਂ ਇੱਕ ਪਾਸੇ ਹੁੰਦਾ, ਤਾਂ ਅਸੀਂ ਇੱਕ ਰਲ ਮਿਲ ਕੇ ਕੰਮ ਕਰਦੇ ਹਾਂ ਤੇ ਸਾਡੀ ਟੀਮ ਦੇ ਵਿੱਚ ਅਫਸਰ ਨੇ ਕੋਆਰਡੀਨੇਟ ਕੀਤਾ, ਵਾਰ-ਵਾਰ ਉੱਥੋਂ ਦੇ ਅਫਸਰ ਨਾਲ ਗੱਲ ਕੀਤੀ ਤੇ ਉਹਨਾਂ ਲਈ ਅਸੀਂ ਥੈਂਕਫੁਲ ਵੀ ਹਾਂ ਕਿ ਉਹਨਾਂ ਨੇ ਸਾਨੂੰ ਸਪੋਰਟ ਕੀਤੀ, ਕਿਉਂਕਿ ਇੱਕ ਡਿਫਰੈਂਟ ਸਟੇਟ ਦੇ ਵਿੱਚ ਜਾ ਕੇ, ਡਿਫਰੈਂਟ ਕਲਚਰ ਦੇ ਵਿੱਚ ਜਾ ਕੇ ਉਹ ਕੇਸ ਨੂੰ ਟ੍ਰੇਸ ਕਰਨਾ, ਜਿੱਥੇ ਕਿ ਉਹ ਦੱਸਦੇ ਸੀ ਵੀ ਕਈ ਵਾਰੀ ਰੌਲਾ ਪੈ ਜਾਏ, ਸ਼ੱਕ ਪੈ ਜਾਏ, ਤੁਹਾਡੇ ਤੇ ਅਟੈਕ ਨਾ ਕਰ ਦੇਣ ਕਿ ਉਹ ਬੰਦੇ ਆਏ ਵੇ ਆ। ਉਸ ਟੀਮ ਦੇ ਵਿੱਚ ਸਾਡੇ ਸਾਰੇ ਬੰਦਿਆਂ ਨੇ ਉੱਥੇ ਵਰਕਆਊਟ ਕੀਤਾ ਤੇ ਅਸੀਂ ਕੇਸ ਨੂੰ ਟ੍ਰੇਸ ਕਰ ਚੁੱਕਾਂ। ਇਹਦੇ ਵਿੱਚ ਹਜੇ ਜਦੋਂ ਫਾਈਨਲ ਅਸੀਂ ਤੁਹਾਨੂੰ ਕਰ ਦਾਂਗੇ, ਹਜੇ ਉਹਦੇ ਵਿੱਚ ਕੁਛ ਅਸੀਂ ਹੋਰ ਕਲਿਊਜ਼ ਦੀਆਂ ਇਹਦੇ ਹੁਣ ਤੱਕ ਦੱਸੀਆਂ ਨੇ 3 ਵਾਰ ਦਿੱਤਾ, ਜਿਹੜੀਆਂ ਇੱਥੋਂ ਵਾਲੀ ਫਲੋਰ ਤੇ ਜਿਹੜੀ ਇੱਕ ਉੱਥੇ ਹੋਈ, ਹਜੇ ਅਸੀਂ ਇਹ ਵੀ ਕਰਨਾ ਵੀ ਇਹ ਹੋਈ ਗਿਆ, 3 ਇੱਥੇ ਮਾਰਤੇ, 1 ਉੱਥੇ ਮਾਰਤਾ, ਹਜੇ ਇਹਦੇ ਵਿੱਚ ਮੈਂ ਕੱਚੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਅਸੀਂ ਉਹਦੇ ਤੇ ਵਰਕਆਊਟ ਕਰਾਂਗੇ ਜਿਵੇਂ ਇਸ ਕੇਸ ਨੂੰ ਟ੍ਰੇਸ ਕੀਤਾ। ਜੇ ਇਹਦੇ ਵਿੱਚ ਹੋਇਆ ਐਨ ਬਿਲਕੁਲ ਪੁੰਛਾਣ ਕਰਕੇ ਬੜੀ ਕਲੀਅਰ ਪਿਕਚਰ ਤੁਹਾਡੇ ਸਾਹਮਣੇ। ਜਿਸ ਤਰ੍ਹਾਂ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਕੋਈ ਇੱਕ ਵਿਅਕਤੀ ਨਹੀਂ ਦੇ ਸਕਦਾ, ਪਰ ਇਸ ਇਕੱਲੇ ਨਹੀਂ, ਨਸ਼ੇ ਦੀ ਹਾਲਤ ਦੇ ਵਿੱਚ ਤਿੰਨਾਂ ਦੀ ਜਾਨ ਬੇਰਹਿਮੀ ਦੇ ਨਾਲ ਲਈ ਹੈ ਅਤੇ ਦੂਸਰੇ ਪਾਸੇ ਇੱਕ ਹੋਰ ਪਰਿਵਾਰ ਨੂੰ ਵੀ ਖਤਮ ਕਰ ਦਿੱਤਾ ਜਿਸ ਦੇ ਵਿੱਚ ਬਜ਼ੁਰਗ ਮਾਂ ਦੀ ਜਾਨ ਲਈ ਗਈ। ਤਾਂ ਅਜਿਹੇ ਦਰਿੰਦੇ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ, ਇਸ ਨੂੰ ਲੈ ਕੇ ਲੋਕ ਵੀ ਕਮੈਂਟ ਲਗਾਤਾਰ ਕਰ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਦੇ ਨਾਲ ਨਾ ਵਾਪਰੇ, ਕੁਝ ਚੰਦ ਪੈਸਿਆਂ ਦੇ ਲਈ ਜੋ ਕਿ ਕੁਝ ਹੀ ਦਿਨਾਂ ਦੇ ਵਿੱਚ ਮੁੱਕ ਜਾਣੇ ਨੇ। ਉਸ ਕਰਕੇ ਇੱਕ ਅਜਿਹੇ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ ਜਿਸ ਦੀ ਆਉਣ ਵਾਲੀ ਪੀੜ੍ਹੀ ਸ਼ਾਇਦ ਹੀ ਇਹਨਾਂ ਬਾਰੇ ਕੁਝ ਜਾਣ ਸਕੇ। ਫਿਲਹਾਲ ਉਹ ਮਾਂ ਇਸ ਸਮੇਂ ਬੇਹੱਦ ਹੀ ਦੁੱਖ ਦੇ ਵਿੱਚ ਹੈ ਜਿਸ ਨੇ ਗਰਭ ਦੇ ਵਿੱਚ ਪਲ ਰਹੇ ਬੱਚੇ ਦੇ ਲਈ ਸੁਪਨੇ ਦੇਖੇ ਸੀ। ਇਹ ਪਰਿਵਾਰ ਖੁਸ਼ੀਆਂ ਦਾ ਇੰਤਜ਼ਾਰ ਕਰਦਾ ਕਰਦਾ ਖਤਮ ਹੋ ਗਿਆ ਅਤੇ ਉਹ ਜਵਾਕ ਕਦੇ ਵੀ ਆਪਣੇ ਪਿਓ ਨੂੰ ਦੇਖ ਤੱਕ ਨਹੀਂ ਸਕੇਗਾ।